ਸਤਿ ਸ਼੍ਰੀ ਅਕਾਲ ਦੋਸਤੋ, ਜ਼ਮਾਨਾ ਇੱਕ ਇਹੋ ਜਿਹਾ ਚੱਲ ਰਿਹਾ ਕਿ ਹਰ ਬੰਦਾ ਆਪਣੇ ਆਪ ਨੂੰ ਬਦਮਾਸ਼ ਸਮਝਦਾ ਅਤੇ ਆਪਣੇ ਆਪ ਦੀ ਠੁੱਕ ਸਮਝਦਾ ਅਤੇ ਆਪਣੇ ਆਪ ਨੂੰ ਇਹ ਸਮਝਦਾ ਜਿੱਦਾਂ ਮੈਂ ਪਤਾ ਨਹੀਂ ਕੀ ਕਰ ਦੇਣਾ। ਕੁਛ ਸੱਚੀ ਬਦਮਾਸ਼ ਹੁੰਦੇ ਨੇ, ਕੁਛ ਫੁਕਰੇ ਬਦਮਾਸ਼ ਹੁੰਦੇ। ਅੱਜ ਅਸੀਂ ਗੱਲਬਾਤ ਕਰਾਂਗੇ ਫੁਕਰੇ ਬਦਮਾਸ਼ਾਂ ਬਾਰੇ। ਸਾਡੇ ਨਾ ਪਿੰਡ 'ਚ ਦੋ ਫੁਕਰੇ ਬਦਮਾਸ਼ ਸੀਗੇ। ਉਹਨਾਂ ਨੇ ਜ਼ਮੀਨ ਖਰੀਦੀ ਅਤੇ ਕਹਿੰਦੇ ਯਾਰ ਕੀ ਬੀਜੀਏ ਇੱਥੇ। ਕਹਿੰਦੇ ਇੱਦਾਂ ਕਰਦੇ ਹਾਂ ਇੱਥੇ ਗੋਭੀ ਬੀਜ ਦਿੰਦੇ ਹਾਂ। ਫਿਰ ਦੂਜਾ ਕਹਿੰਦਾ ਨਹੀਂ ਯਾਰ ਇੱਥੇ ਗਾਜਰਾਂ ਬੀਜਦੇ ਹਾਂ। ਅੱਛਾ। ਫਿਰ ਪਹਿਲਾਂ ਕਹਿੰਦਾ ਇੱਥੇ ਆਪਾਂ ਨਾ ਗੰਨੇ ਬੀਜਦੇ ਹਾਂ, ਕਮਾਦ। ਕਹਿੰਦਾ ਯਾਰ ਗੱਲ ਠੀਕ ਹੈ। ਦੂਜੇ ਨੇ ਸਲਾਹ ਦਿੱਤੀ, ਕਹਿੰਦਾ ਕਮਾਦ ਬੀਜ ਤਾਂ ਦਾਂਗੇ ਪਰ ਆ ਪਿੰਡ ਵਾਲਿਆਂ ਨੇ ਨਾ ਗੰਨੇ ਚੂਪ ਜਾਣੇ ਨੇ। ਉਹ ਹੈਗੇ ਫੁਕਰੇ ਬਦਮਾਸ਼ ਸੀ। ਕਹਿੰਦਾ ਕਿੱਦਾਂ ਚੂਪ ਜਾਣਗੇ, ਚੱਲ ਮੇਰੇ ਨਾਲ। ਉਹ ਰਾਤੀ ਗਏ, ਡੰਗਾਂ ਫੜੀਆਂ, ਸਾਰੇ ਪਿੰਡ ਵਾਲਿਆਂ ਨੂੰ ਕੁੱਟ ਦਿੱਤਾ। ਓਹੋ, ਪਿੰਡ ਵਾਲਿਆਂ ਨੂੰ ਸਮਝ ਨਹੀਂ ਆਈ ਯਾਰ ਬੰਦੇ ਰਾਤੀ ਆਏ ਸੀ, ਸਾਨੂੰ ਕੁੱਟ ਕੇ ਚਲੇ ਗਏ, ਕੁੱਟਿਆ ਕਿਉਂ? ਉਹ ਇਕੱਠੇ ਹੋ ਗਏ ਸਵੇਰ, ਉਹਨਾਂ ਦੇ ਕੋਲ ਗਏ, ਸਰਪੰਚ ਵੀ ਗਿਆ, ਸਰਪੰਚ ਸਾਹਿਬ ਕਹਿੰਦੇ ਕਹਿੰਦੇ ਯਾਰ ਤੂੰ ਕਿਉਂ ਕੁੱਟੇ ਸਾਡੇ ਪਿੰਡ ਵਾਲੇ, ਸਾਨੂੰ ਸਮਝ ਲੱਗੀ ਤੁਸੀਂ ਦੋਵਾਂ ਨੇ ਰਾਤੀ ਕਿਉਂ ਕੁੱਟੇ। ਕਹਿੰਦਾ ਹੋਰ ਗੰਨੇ ਚੁੱਪੋ। ਉਹ ਭਰਾ ਸਿੱਧਾ ਹੋ ਕੇ ਬੈਠ, ਤੂੰ ਕਿਡਨੈਪ ਹੋਇਆ ਇੱਥੇ, ਕਹਿੰਦੇ ਤੇਰੇ ਮੈਂ ਮਸਾਜ ਨਹੀਂ ਕਰਨ ਲੱਗਾ ਤੇਰੀ ਮੈਂ। ਹਾਂ, ਇਹ ਤੋਂ ਢਿੱਲਾ ਰੱਖੀ, ਥੋੜ੍ਹਾ ਮੇਰੀ ਬਾਂਹ ਦਰਦ ਹੋਣ ਡਈ। ਆ ਨੰਬਰ ਮਿਲਾ ਆਪਣੇ ਘਰ, ਆਪਣੇ ਨੰਬਰ ਮਿਲਾ। ਮੈਂ ਤਾਂ ਬੰਨੇ ਹੋਏ ਫਾੜਿਆ, ਐਵੇਂ ਨਾ ਨਖਰੇ ਕਰ, ਥੋੜ੍ਹਾ ਥੱਲੇ ਦੋ। ਹਾਂ ਬਸ, ਮੈਂ ਐਕਟਿੰਗ ਵਧੀਆ ਤਾਂ ਕਰੂੰਗਾ, ਮੈਨੂੰ ਹਿੱਸਾ। ਰੁਕ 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 ਯਾਰ, ਬਾਰ ਬਾਰ ਅਨਨੋਨ ਨੰਬਰ ਦਾ ਫੋਨ ਆ ਰਿਹਾ, ਚੱਕ ਹੀ ਲਈ ਐਵੇਂ। ਹੈਲੋ, ਹਾਏ ਆ ਤੁਹਾਡਾ ਮੁੰਡਾ ਮੈਂ ਕਿਡਨੈਪ ਕਰ ਲਿਆ ਜੀ। ਓਏ ਕਿਹਨੂੰ? ਮਨੂ ਨੂੰ। ਓਏ 15 ਲੱਖ ਰੁਪਇਆ ਲੈ ਕੇ ਉਹ ਕਾਲੇ ਪਹਾੜ ਦੇ ਪਿੱਛੇ ਆ ਜਾ। ਓਏ 20 ਦੇ ਦੇਣੇ ਉਹਨਾਂ ਨੇ। ਉਹ ਭਰਾਵਾ, ਇਹ ਜਦੋਂ ਜੰਮਿਆ ਸੀ ਨਾ, ਜਿਹੜੇ ਵਧਾਈ ਲੈਣ ਆਇਆ ਸੀ ਉਹ ਵਧਾਈ ਵੀ ਛੱਡ ਗਏ ਸੀ, ਕਹਿੰਦੇ ਸਾਨੂੰ ਵਧਾਈ ਨਹੀਂ ਚਾਹੀਦੀ। ਨਰਸ ਨੇ ਇਹਨੂੰ ਚੱਕਿਆ ਸੀ, ਇਹਦੀ ਸ਼ਕਲ ਦੇਖ ਕੇ ਨਾ ਸ਼ਕਲੋਂ ਹੀ ਗਰੀਬ ਲੱਗਦਾ ਸੀਗਾ, ਉਹਨੇ ਵੀ ਵਧਾਈ ਨਹੀਂ ਮੰਗੀ ਨਰਸ ਨੇ। ਓਏ ਤੁਸੀਂ ਸੀਰੀਅਸਲੀ ਨਹੀਂ ਲੈ ਰਹੇ ਮੁੰਡੇ, ਤੁਹਾਡੇ ਦੀ ਜਾਨ ਕੜਕੀ 'ਚ ਫਸ ਗਈ। ਓਏ 15 ਲੱਖ, 15 ਲੱਖ ਸਾਡੇ ਕੋਲ ਹੁੰਦਾ ਤੇ ਇਹਨੂੰ ਆਪਾਂ ਕੈਨੇਡਾ ਨਾ ਤੋੜ ਦਿੰਦੇ। ਓਏ ਓਏ ਕੀ ਚੀਜ਼ ਜੰਮ ਬੈਠਾ, ਓਏ ਤੇਰੀਆਂ ਬੜੀਆਂ ਘੋੜੀਆਂ ਗਾਉਣ ਡੇ। ਉਹ ਦੇਖੋ ਮਹਾਰਾਜ, ਤੁਸੀਂ ਮਜ਼ਾਕ ਨਾ ਸਮਝੋ, ਮੈਂ ਮੁੰਡਾ ਕਿਡਨੈਪ ਕਰ ਲਿਆ ਵਾ ਤੇ ਮੈਂ ਟੋਟੇ ਟੋਟੇ ਕਰ ਦਿਆਂਗਾ ਸੋਹਣਿਆ, 15 ਲੱਖ ਰੁਪਇਆ ਨਾ ਪਹੁੰਚਾਇਆ ਤਾਂ। ਇਹ ਤਾਂ ਤੰਗ ਬੜਾ ਕਰਦਾ, ਸਵੇਰੇ ਸ਼ਾਮ ਕਹਿੰਦਾ ਪੀਜ਼ਾ ਖਾਣਾ, ਅਸੀਂ ਤਾਂ ਤੰਗ ਆ ਗਏ, ਖਰਚੇ ਬੜੇ ਇਹਦੇ, ਕੰਮ ਕਰਦਾ ਨਹੀਂ ਕੋਈ ਵਿਹਲਾ। 5-6 ਦਿਨ ਰੱਖੇਗਾ ਨਾ, ਤੰਗ ਆ ਜਾਏਗਾ। 800 ਰੁਪਇਆ ਲੈਣਾ ਤਾਂ ਗੱਲ ਕਰ ਯਾਰ, ਆਪਣਾ ਕਿਊ ਆਰ ਨੰਬਰ ਭੇਜ, ਆਪਾਂ ਤੇਰੇ ਕੋਲ ਪੈਸੇ ਪਾਉਣੇ, ਛੱਡ ਦੇ ਮੁੰਡੇ ਨੂੰ। ਯਾਰ ਕਿਡਨੈਪਰ ਆ ਤੁਸੀਂ ਲੋਕ, ਕਿੱਥੇ ਮੇਰਾ ਸਟੈਂਡਰਡ 15 ਲੱਖ, ਕਿੱਥੇ ਤੁਸੀਂ 750-800 ਹਜ਼ਾਰ ਦੀ ਗੱਲ ਕਰਨ ਡੇ ਆ, ਲੈਣ ਦੇਣ ਵਾਲੀ ਗੱਲ ਕਰੋ। ਚਲੋ ਮੈਂ ਤੁਹਾਨੂੰ ਡਿਸਕਾਊਂਟ ਜਿਹਾ ਦੇ ਕੇ ਤੇ 10 ਲੱਖ 'ਚ ਮੁੰਡਾ ਤੁਹਾਡਾ ਛੱਡ ਦਾਂਗਾ ਯਾਰ। ਮੈਂ ਭਾਜੀ ਕੋਲ ਪੁੱਛੇ ਬਗੈਰ ਕਹਿ ਦੇਣਾ ਚੱਲ ਤੈਨੂੰ 1000 ਰੁਪਇਆ ਦਿੱਤਾ। 1000 ਰੁਪਇਆ? ਉਹ 1000 ਰੁਪਏ ਵਾਲੀ ਸ਼ਕਲ ਦੇਖੀ ਇਹਦੀ, ਚੱਲ ਠੀਕ ਹੈ ਯਾਰ ਸਮਝਾਂਗੇ ਦਾਨ ਕੀਤਾ। ਭਾਜੀ 750 ਰੁਪਏ ਦਾ ਤਾਂ ਇਹਨੂੰ ਲੈ ਕੇ ਆਉਣ ਦਾ ਮੇਰਾ ਗੱਡੀ ਦਾ ਪੈਟਰੋਲ ਲੱਗ ਗਿਆ। ਠੀਕ ਹੈ ਸਰ, ਚਲ ਓਕੇ ਬਾਈ ਯਾਰ, ਛੱਡ ਰਹੇ ਤੇ ਰੱਖ ਲੈ ਇਹਨੂੰ। ਉਹ ਭਰਾ ਕੀ ਆਈਟਮ ਆ ਤੂੰ,
ਉਹ ਘਰ ਦੇ ਤੇਰੇ ਕੌਡੀ ਪੁੱਕਦ ਨਹੀਂ ਪਾਉਣ ਡੇ ਤੇਰੀ। ਯਾਰ ਭਾਜੀ ਪਤਾ ਕੀ ਹੈ, ਟਾਈਮ ਹੋ ਗਿਆ ਮੇਰੇ ਪੀਜ਼ੇ ਦਾ, ਮੈਨੂੰ ਪੀਜ਼ਾ ਮੰਗਾ ਕੇ ਦਿਓ। ਪੀਜ਼ੇ ਖਾਣਾ ਓਏ, ਤੂੰ ਕਿਡਨੈਪ ਹੋਇਆ ਸੋਹਣਿਆ, ਪੀਜ਼ੇ ਖਾਣ ਡਿਆ, ਮੈਂ ਆਪ ਢਾਬਿਆਂ ਤੋਂ ਜਾ ਕੇ ਮੰਗ ਕੇ ਰੋਟੀ ਖਾਣਾ, ਤੂੰ ਪੀਜ਼ੇ ਖਾਣ ਡਿਆ। ਭਾਜੀ ਬਿਜ਼ਨਸ ਹੁੰਦਾ ਕਿਡਨੈਪਿੰਗ ਵੀ, ਤੁਹਾਨੂੰ ਮੇਰਾ ਧਿਆਨ ਰੱਖਣਾ ਪੈਣਾ। ਸਾਢੇ 700 ਦੇਣ ਡੇ ਆ, ਤੂੰ 1000 ਰੁਪਏ ਦਾ ਤੂੰ ਖਰਚਾ ਦੇਣ ਡਿਆ ਭਰਾਵਾ, ਤੂੰ ਜਾ ਦਫਾ ਹੋ, ਤੂੰ ਜਾ ਆਪਣੇ ਘਰ, ਤੈਨੂੰ ਛੱਡ ਦਿੱਤਾ, ਮੈਂ ਖੁਸ਼ ਹੋ ਗਿਆ ਤੇਰੇ ਤੋਂ। ਮੈਂ ਨਹੀਂ ਜਾਣਾ ਘਰ, ਜਿਹੜੇ ਘਰਦੇ ਨੇ ਮੇਰੀ 1000 ਰੁਪਇਆ ਬੁੱਕਦ ਨਹੀਂ ਪਾਈ, ਮੈਂ ਉਹ ਘਰ ਕਿਉਂ ਜਾਵਾਂ, ਮੈਂ ਨਹੀਂ ਜਾਣਾ। ਕਿੱਥੇ ਜਾਣਾ ਯਾਰ, ਮੈਂ ਤਾਂ ਤੈਨੂੰ ਆਪ ਨਹੀਂ ਰੱਖ ਸਕਦਾ, ਕਿੱਥੇ ਰੱਖਾ ਤੈਨੂੰ, ਕਿੱਥੇ ਜਾਣਾ ਤੂੰ। ਮੈਨੂੰ ਫਿਰ ਕਿਰਾਇਆ ਦੋ, ਮੈਂ ਮਾਸੀ ਵੱਲ ਚੱਲ ਜਾਂਦਾ। ਮੇਰੇ ਕੋਲ ਕਿਰਾਇਆ ਕਿੱਥੋਂ ਦੇਵਾਂ ਤੂੰ ਭਰਾਵਾ, ਤੂੰ ਨਾਲੇ ਪੀਜ਼ਾ ਖਾਣਾ ਨਾਲੇ ਕਿਰਾਇਆ ਦੇਵਾਂ। ਦੇਖ ਭਰਾ ਆਹ ਮੇਰੇ ਕੋਲ, ਦੇਖ ਤੈਨੂੰ ਮੈਂ ਸੱਚੀ ਦੱਸਣ ਡਿਆ, ਆਹੀ ਹੈ ਮੇਰੇ ਕੋਲ ਪੈਸੇ। ਹੁਣ ਗੱਲ ਦੇਖ, ਮੁੱਕਣ ਵਾਲੀ ਗੱਲ, ਮੁਕਾਉਣ ਵਾਲੀ ਗੱਲ ਕਰ ਰਹੀ ਹਾਂ ਆਪਾਂ, ਸੌਦੇਬਾਜ਼ੀ ਨਹੀਂ ਕਰਨੀ, ਠੀਕ ਹੈ। ਇਹ ਪੈਸੇ ਹੈ, ਇਹ ਭਰਾਵਾ ਮਾਸੀ ਦੇ ਘਰ ਜਾ ਕੇ ਕਿਰਾਇਆ ਵਿੱਚ ਲਾਉਣਾ, ਅਤੇ ਜਾ ਕੇ ਤੂੰ ਖਾਣ ਪੀਣ ਛੋਲੇ ਭਟੂਰੇ ਵਿੱਚ ਖਾ ਲਈ ਭਰਾਵਾ। ਓਕੇ ਥੈਂਕ ਯੂ। ਅਤੇ ਪਹਿਲਾ ਕਿਡਨੈਪਰ ਆ ਜਿਹੜਾ ਇਸ ਕਿਡ ਨੂੰ ਹੱਥੋਂ ਪੈਸੇ ਦੇਣ ਡਿਆ।
ਨਮਸਕਾਰ ਜੀ, ਮੈਂ ਸ਼੍ਰੀ ਡਿਪਟੀ ਰਾਜਾ ਤੇ ਪ੍ਰੋਗਰਾਮ ਤੁਹਾਡਾ ਪਸੰਦੀਦਾ ਧੱਕਾ ਸਟਾਰਟ। ਨਹੀਂ ਨਹੀਂ, ਦਰਅਸਲ ਅੱਜ ਇਹਦਾ ਟੌਪਿਕ ਹੀ ਹੈ ਫੁਕਰਾ ਬਦਮਾਸ਼, ਅਤੇ ਮੇਰੇ ਵਿੱਚ ਅੱਜ ਫੁਕਰਾ ਬਦਮਾਸ਼ ਆਇਆ ਹੋਇਆ। ਦਰਅਸਲ ਜੀ, ਜਿਹੜੇ ਫੁਕਰੇ ਬਦਮਾਸ਼ ਹੁੰਦੇ ਨਾ, ਇਹ ਵਿੱਚੋਂ ਬੜੇ ਡਰਪੋਕ ਹੁੰਦੇ ਨੇ, ਉੱਤੋਂ ਤੋਂ ਲੱਗਦਾ ਬਦਮਾਸ਼ੀ ਵਿੱਚੋਂ ਡਰਪੋਕ ਹੁੰਦੇ ਨੇ। ਐਵੇਂ ਕਿਸੇ ਦੀ ਲੜਾਈ ਹੁੰਦੀ ਹੋਵੇ, ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ, ਇਹਨਾਂ ਨੇ ਐਵੇਂ ਵਿੱਚ ਜਾ ਕੇ ਓਏ ਮੈਨੂੰ ਮਾਰ ਸੋਹਣਿਆ, ਮੈਨੂੰ ਮਾਰ, ਉਹਨਾਂ ਗਰੀਬ ਨਾਲ ਕੀ ਮੱਥਾ ਲਾਉਣ ਡਿਆ, ਮੈਨਾਂ ਮੱਥਾ ਲਾ ਲੈ, ਤੂੰ ਬੜਾ ਕਿਤੇ ਲੈਣ ਲਾਉਣ। ਅਗਲੇ ਕਹਿਣ ਡਿਆ ਉਹ ਮੈਨੂੰ ਮਾਰ ਹਿੰਮਤ, ਉਹ ਮਾਂ ਦਾ ਪੁੱਤ ਤਾਂ ਮੈਨੂੰ ਮਾਰ। ਅਗਲਾ ਕਹਿੰਦਾ ਮਾਂ ਦੀ ਗੱਲ ਕੀਤੀ, ਲੈ ਮਾਰ, ਫਿਰ ਮਾਰ ਦਿੰਦਾ ਅਗਲਾ, ਮਾਰ ਕੇ ਓਏ ਮਾਰ ਦਿੱਤਾ, ਓਏ ਸੱਚੀ ਮਾਰਤਾ ਜੀ ਓਏ। ਫੁਕਰੇ ਬਦਮਾਸ਼ ਜਿਹੜੇ ਹੁੰਦੇ ਨੇ, ਇੱਕ ਵਾਰੀ ਇੱਦਾਂ ਹੀ ਮੇਰੇ 'ਚ ਫੁਕਰਾ ਬਦਮਾਸ਼ ਆ ਗਿਆ। ਮੈਂ ਇੱਦਾਂ ਕੁੜਤਾ ਚਾਦਰਾ ਪਾਇਆ, ਹਾਥੀ ਪੜੀ ਮੈਂ ਕੋਕੇ ਵਾਲੀ ਡਾਂਗ, ਜਾ ਕੇ ਮੈਂ ਮੇਲੇ 'ਚ ਬੜਕ ਲਈ, ਓਏ ਇੱਕ ਬੰਦਾ ਮੇਰੇ ਮੂਹਰੇ, ਮੈਂ ਖਿੱਚ ਖਿੱਚ ਪੇੜ ਮਾਰੀ, ਉੱਠਾ ਉੱਠ ਕੇ ਕਹਿੰਦਾ ਹੁਣ ਮਾਰ ਕੇ ਦਿਖਾ ਓਏ। ਮੈਨੂੰ ਗੁੱਸਾ, ਵਿੱਚ ਬਦਮਾਸ਼ੀ ਆਈ ਹੋਈ ਸੀ, ਮੈਂ ਇੱਕ ਹੋਰ ਮਾਰੀ, ਠਾ ਉੱਠ ਕੇ ਕਹਿੰਦਾ ਹੁਣ ਮਾਰ ਕੇ ਦਿਖਾ। ਮੇਰਾ ਬਦਮਾਸ਼ ਹੋਰ ਜਾਗ ਪਿਆ, ਮੈਂ ਇੱਕ ਹੋਰ ਮਾਰੀ, ਠਾ ਉੱਠ ਕੇ ਫਿਰ ਕਹਿੰਦਾ ਹੁਣ ਮਾਰ ਕੇ ਦਿਖਾ। ਮੈਨੂੰ ਗੁੱਸਾ ਚੜ ਗਿਆ, ਮੈਂ ਕਿਹਾ ਜਾ ਦਫਾ ਹੋ, ਮੈਂ ਮੇਲਾ ਨਾ ਦੇਖਾਂ, ਤੈਨੂੰ ਮਾਰ ਮਾਰ ਕੇ ਦੇਖੀ ਜਾਵਾਂ। ਸਾਡੇ ਮੁਹੱਲੇ 'ਚ ਇੱਕ ਸੀਗਾ ਨਿੰਦੀ ਬਦਮਾਸ਼, ਉਹ ਹਮੇਸ਼ਾ ਫੁਕਰੀਆਂ ਮਾਰਦਾ ਰਹਿੰਦਾ ਸੀ, ਮੈਂ ਨਹੀਂ ਡਰਦਾ ਕਿਸੇ ਕੋਲੋਂ, ਮੈਂ ਨਹੀਂ ਡਰਦਾ। ਉਹਨੂੰ ਪੰਜ ਸੱਤ ਬੰਦਿਆਂ ਨੇ ਘੇਰ ਲਿਆ, ਬੜਾ ਹੀ ਘੁੱਟਿਆ, ਬੜਾ ਹੀ ਘੁੱਟਿਆ। ਉਹਨੂੰ ਲੱਗੇ ਯਾਰ ਮੇਰੀ ਬੜੀ ਬੇਇੱਜ਼ਤੀ ਹੋਈ ਆ, ਕਹਿੰਦਾ ਮੁਹੱਲੇ 'ਚ, ਕਹਿੰਦਾ ਉਹ ਦੇਖੋ ਮੇਰੇ ਨਾਲ ਤੁਸੀਂ ਲਿਆ ਪੰਗਾ, ਜੇ ਹਿੰਮਤ ਆ ਨਾ ਪੰਜ ਜਾਣਿਆਂ ਕੁੱਟਿਆ ਨਾ ਤੇ ਇਕੱਲੇ ਇਕੱਲੇ ਆਓ। ਫਿਰ ਹੋਇਆ ਕੀ, ਇਕੱਲੇ ਇਕੱਲੇ ਨੇ ਨਿੰਦੀ ਬਦਮਾਸ਼ ਕੁੱਟਿਆ। ਮੈਂ ਤੁਹਾਡਾ ਆਪਣਾ ਦਿਲਪ੍ਰੀਤ, ਅਤੇ ਚਲੋ ਆਪਾਂ ਫੁਕਰੇ ਬਦਮਾਸ਼ ਬਾਰੇ ਦੋ ਦਿਨ ਗੱਲਾਂ ਕਰਦੇ ਹਾਂ। ਛੋਟੇ ਹੁੰਦੇ ਦੀ ਗੱਲ ਆ, ਮੈਂ ਨਾ ਸਕੂਲ ਚੇਂਜ ਕਰ ਲਿਆ, ਸਕੂਲ ਚੇਂਜ ਕਰਕੇ ਗਿਆ ਅਤੇ ਮੈਂ ਪੁਰਾਣੇ ਸਕੂਲ 'ਚ ਹੁੰਦਾ ਸੀ ਬਦਮਾਸ਼, ਮੈਂ ਇੱਥੇ ਆ ਕੇ ਵੀ ਆਪਣੀ ਬਦਮਾਸ਼ੀ ਦਿਖਾਵਾਂ। ਜਿਹੜਾ ਇੱਥੇ ਦਾ ਬਦਮਾਸ਼ ਸੀ ਨਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਹਰ ਮਿਲੀ ਬਾਹਰ, ਫਿਰ ਮੈਨੂੰ ਮਿਲ, ਮੈਂ ਕਿਹਾ ਬਾਹਰ ਮਿਲੀ ਬਾਹਰ, ਉਹ ਬਾਹਰ ਸੱਚੀ ਮਿਲ ਗਿਆ। ਮੈਨੂੰ ਕਹਿੰਦਾ ਹਾਂ ਦੱਸ ਕਿਹੜੀ ਗੱਲ ਕਰਨੀ ਹੈ। ਮੈਂ ਗੱਲ ਕਾਹਦੀ ਕਰਨੀ, ਮੈਂ ਹੀ ਕਹਿਣਾ ਸੀ ਸਾਡਾ ਘਰ ਇੱਕੋ ਪਾਸੇ ਪੈਂਦਾ, ਇਕੱਠੇ ਚੱਲਦੇ ਹਾਂ। ਉਹ ਜਿੱਦਾਂ ਕਿ ਤੁਸੀਂ ਦੇਖਿਆ ਮੁਹੱਲਿਆਂ 'ਚ ਆਮ ਕਰਕੇ ਤੁਹਾਨੂੰ ਨਜ਼ਰ ਆ ਜਾਂਦੇ ਆ ਕਿ ਤਿੰਨ ਚਾਰ ਮੁੰਡੇ ਬੈਠੇ ਸਾਰਾ ਦਿਨ ਤਾਸ਼ ਖੇਡਦੇ ਰਹਿੰਦੇ ਆ, ਐਵੇਂ ਇੱਦਾਂ ਹੀ ਸਾਡੇ ਮੁਹੱਲੇ ਦੇ ਲਾਗੇ ਛਾਗੇ ਵੀ ਹੈਗਾ ਹੀ ਹੈ। ਇੱਕ ਵਾਰ ਪੁਲਿਸ ਦੀ ਰੇਡ ਉੱਥੇ ਪੈ ਗਈ, ਰੇਡ ਪਈ ਅਤੇ ਇੱਕ ਵਿੱਚੋਂ ਬੰਦਾ ਕੁਛ ਨਹੀਂ ਉਹਨੇ ਕੀਤਾ, ਪੁਲਿਸ ਤੋਂ ਬਚਣ ਦੀ ਕੋਸ਼ਿਸ਼ ਨਹੀਂ ਕੀਤੀ, ਦੌੜਨ ਦੀ ਕੋਸ਼ਿਸ਼ ਨਹੀਂ ਕੀਤੀ, ਪੁਲਿਸ ਦੀ ਗੱਡੀ ਦੇ ਪਿੱਛੇ ਜਾ ਕੇ ਬਹਿ ਗਿਆ। ਪੁਲਿਸ ਵਾਲੇ ਜਾ ਕੇ ਕਹਿਣ ਡੇ ਯਾਰ ਲੋਕ ਸਾਡੇ ਤੋਂ ਹਾਲੇ ਭੱਜਣ ਡੇ ਆ, ਰੇਡ ਪਈ ਹੈ, ਤੂੰ ਇੱਥੇ ਕੋ ਬਹਿ ਗਿਆ। ਉਹ ਕਹਿੰਦਾ ਨਹੀਂ ਮੈਨੂੰ ਪ੍ਰੋਬਲਮ ਹੁੰਦੀ ਹੈ, ਪਿਛਲੀ ਵਾਰ ਮੈਨੂੰ ਤੁਸੀਂ ਲੇਟ ਫੜ ਕੇ ਲੈ ਕੇ ਆਇਓ ਅਤੇ ਸਾਰਾ ਰਸਤਾ ਮੈਨੂੰ ਖੜ੍ਹੇ ਹੋ ਕੇ ਜਾਣਾ ਪਿਆ, ਤਾਂ ਕਿ ਪਹਿਲਾਂ ਹੀ ਬਹਿ ਗਿਆ। ਇੱਕ ਲੈਣਾ ਤੇਰੇ ਗਲ ਨੂੰ ਮੈਂ ਹਾਰਨੀ, ਉਹ ਚਿੱਤ ਕਰ ਸੋਹਣੇ ਤੇ ਮੜਾ ਦਿਆਂ, ਉਹ ਖੁੱਲੇ ਜੇ ਸੁਭਾਅ ਦਾ ਤੇਰਾ ਯਾਰ ਨੀ, ਵਾਲੀਆਂ ਮਗਾਉ ਵੇਖੀ ਸਰੀ ਤੋਂ। ਰੀਜ ਤੂੰ ਪੁਗਾ ਦੇ ਇੱਕ ਨਾਰ ਦੀ, ਚੰਨਾ ਦੁੱਖ ਸੁੱਖ ਨੈਣਾ ਵਿੱਚ ਪੜ ਲਈ, ਮੈਨੂੰ ਰਜਮਾ ਪਿਆਰ ਬਸ ਕਰ ਲਈ, ਮੈਨੂੰ ਪਲਕਾਂ ਤੇ ਰੱਖ ਲਈ।
ਮੈਂ ਕਦੀ ਬਦਮਾਸ਼ੀ ਨਹੀਂ ਕੀਤੀ, ਮੈਨੂੰ ਬਦਮਾਸ਼ੀ ਆਉਂਦੀ ਹੈਗੀ ਆ। ਇੱਕ ਦਿਨ ਇਹ ਕਹਿੰਦਾ ਮੈਂ ਆਪਣੀ ਜਨਾਨੀ ਕੋਲ ਬਹੁਤ ਡਰਦਾ, ਮੈਂ ਕਿਹਾ ਘਬਰਾਉਣ ਵਾਲੀ ਗੱਲ ਹੀ ਕੋਈ ਨਹੀਂ, ਬਸ ਇੱਕ ਲਫਾ ਹੀ ਯਾਰ ਰੱਖ ਜਿਹੜਾ ਮੈਂ ਆਪਣੇ ਘਰ 'ਚ ਰੱਖਿਆ ਹੋਇਆ, ਨਹੀਂ ਤਾਂ ਮੈਂ ਆਪਣੀ ਜਨਾਨੀ ਨੂੰ ਕਿਹਾ ਪਾਣੀ ਲਿਆ ਦੇ, ਨਹੀਂ ਤਾਂ ਉਹਨੇ ਪਾਣੀ ਲਿਆਉਣਾ, ਮੈਂ ਕਿਹਾ ਰੋਟੀ ਜਾਂ ਮਟਰ ਪਨੀਰ ਖਾਣਾ ਹੀ, ਨਹੀਂ ਤਾਂ ਉਹ ਨਹੀਂ ਤਾਂ ਤੋਂ ਬੜਾ ਡਰਦੀ ਸੀ। ਅਤੇ ਮੈਂ ਇਹਨੂੰ ਸਮਝਾਇਆ ਨਹੀਂ ਵੀ ਇੱਦਾਂ ਕਰਨਾ ਸ਼ੁਰੂ ਕਰਤਾ, ਇਹ ਜੀ ਸਵੇਰੇ ਸਵੇਰੇ ਉੱਠਿਆ ਸਰਦੀਆਂ ਦੇ ਦਿਨ ਕਹਿੰਦਾ ਪਾਣੀ ਗਰਮ ਕਰ ਦੇ, ਨਹੀਂ ਤਾਂ ਉੱਠੀ ਨਹੀਂ। ਫਿਰ ਇਹਨੇ ਕਿਹਾ ਪਾਣੀ ਗਰਮ ਕਰ ਦੇ, ਨਹੀਂ ਤਾਂ ਉਹ ਪਾਸਾ ਪਰਤ ਕੇ ਦੂਜੇ ਪਾਸੇ ਸੌ ਗਈ। ਫਿਰ ਉਹਨੇ ਉੱਧਰੋਂ ਜਾ ਕੇ ਕਿਹਾ ਉਹ ਪਾਣੀ ਗਰਮ ਕਰ ਦੇ, ਨਹੀਂ ਤਾਂ ਉਹਨੇ ਪਾਸਾ ਪਰਤਿਆ ਇੱਧਰ ਨੂੰ ਮੂੰਹ ਕਰ ਲਿਆ। ਫਿਰ ਜਦੋਂ ਕਹਿਣਾ ਪਾਣੀ ਗਰਮ ਕਰ ਦੇ, ਨਹੀਂ ਤਾਂ ਕਹਿੰਦੀ ਫਿਰ ਕੀ ਕਰੋਗੇ, ਠੰਡੇ ਨਾਲ ਹੀ ਨਹਾਲਾਂਗਾ। ਅਤੇ ਆਹ ਦੋਸਤੋ ਦੇਖਦੇ ਹਾਂ ਇੱਕ ਫੁਕਰੇ ਬਦਮਾਸ਼ਾਂ ਬਾਰੇ ਇੱਦਾਂ ਦਾ ਹੀ ਹਾਸਿਆਂ ਭਰਿਆ ਦ੍ਰਿਸ਼। ਹਾਂ ਉਹ ਯਾਰ ਕਰ ਦਾਂਗੇ, ਤੂੰ ਐਵੇਂ ਟੈਨਸ਼ਨ ਲੈ ਜਾਂਦਾ, ਕੁਛ ਨਹੀਂ ਹੁੰਦਾ ਜੀ, ਸਾਰਿਆਂ ਨੂੰ ਬਹਾਨੇ ਲਾਈ ਨਾ, ਕਰ ਦਿਆਂਗੇ ਕਰ ਦਿਆਂਗੇ। ਉਹ ਲੋਕਾਂ ਦੇ ਪੈਸੇ ਦੇਣੇ ਦੇ, ਕਿੰਨੇ ਫੋਨ ਮੈਨੂੰ ਹੀ ਆਏ, ਪੈਸੇ ਨਹੀਂ ਦਿੰਦਾ ਪਿਆ, ਐਵੇਂ ਕੁੱਟ ਖਾਏਗਾ ਮੁਹੱਲੇ 'ਚੋਂ ਕਿਸੇ ਨੂੰ। ਉਨੀ ਟੈਨਸ਼ਨ ਨਾ ਲਓ, ਮੈਂ ਕਰ ਲੈਣਾ ਕਰ ਲੈਣਾ। ਉਹ ਮੈਨੂੰ ਯਾਰ ਕਿੱਦਾਂ? ਵਧੀਆ, ਤੂੰ ਸੁਣਾ? ਪੈਸੇ ਦੇ ਦੇ ਮੇਰੇ। ਕਿਹੜੇ ਪੈਸੇ? ਕਿਹੜੇ ਪੈਸੇ? ਉਹ ਜਿਹੜੇ ਤੈਨੂੰ ਦਿੱਤੇ ਮੈਂ। ਕਦੋਂ ਦਿੱਤੇ ਉਧਾਰੇ ਯਾਰ? ਆ ਕੀ ਹੋਇਆ, ਕਿਹੜੇ ਪੈਸੇ, ਕਦੋਂ ਪੈਸੇ, ਕਿਹੜੇ ਪੈਸੇ ਯਾਰ? ਤੈਨੂੰ ਦਿੱਤੇ ਉਧਾਰੇ, ਦੇ ਪੈਸੇ ਮੇਰੇ ਬਾਬੂ। ਉਹ ਯਾਰ ਮੈਂ ਇੱਦਾਂ ਨਹੀਂ ਪੈਸੇ ਦੇ ਸਕਦਾ, ਤੁਹਾਨੂੰ ਪਹਿਲਾਂ ਪੈਸੇ ਮੰਗਣੇ ਆਉਂਦੇ ਨਹੀਂ ਗੇ, ਪਹਿਲਾਂ ਪੈਸੇ ਮੰਗਣੇ ਸਿੱਖ ਕੇ ਆਓ ਘੱਟੋ ਘੱਟ। ਅੱਛਾ, ਆਪਣੇ ਪੈਸੇ ਮੰਗਣੇ ਆ, ਉਹ ਸਿੱਖਣੇ ਪਊਗੇ ਹੁਣ। ਫਿਰ ਮੰਗਣ ਤੜੀ ਕਰਨਾ ਗੇ, ਤੇਰੇ ਪੈਸੇ ਆ, ਤੂੰ ਲੈਣੇ ਤੜੀ ਸਿੱਖ ਕੇ ਆ ਕਿਤੋਂ। ਇੱਕ ਦੋ ਦਿਨ ਲਾ, ਆਪਾਂ ਸੇਮ ਟਾਈਮ 'ਤੇ ਮਿਲਾਂਗੇ ਇੱਥੇ, ਸੇਮ ਜਗ੍ਹਾ 'ਤੇ। ਜਾ ਯਾਰ, ਮੈਂ ਪਛਤਾਉਣਾ ਹੀ ਪਿਆ। ਭਾਜੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਭਾਜੀ, ਪੈਸੇ ਦਿਓ ਜੀ। ਕਿਹੜੇ ਪੈਸੇ? ਭਾਜੀ ਜਿਹੜੇ ਤੁਹਾਨੂੰ ਮੈਂ ਦਿੱਤੇ ਸੀ। ਮੈਨੂੰ ਕਦੋਂ ਉਧਾਰੇ ਦਿੱਤੇ ਯਾਰ ਤੂੰ ਪੈਸੇ? ਭਾਜੀ ਜਿਹਨੂੰ ਮੈਂ ਪੈਸੇ ਦਿੰਦਾ ਮੇਰੇ ਵਾਪਸ ਨਹੀਂ ਕਰਦਾ ਜੀ। ਹੋਣਗੇ ਲਾਭ। ਅੱਛਾ ਮੇਰੀ ਗੱਲ ਸੁਣ, ਗੱਲ ਸੁਣ, 6 ਫੁੱਟ ਤੇਰਾ ਕਰਦਾ, ਇੰਨੀ ਦੇਹ ਕਿਤੇ ਮੇਰੀ ਹੁੰਦੀ ਨਾ, ਮੈਂ ਜਦੋਂ ਕੋਲ ਪੈਸੇ ਨਹੀਂ ਲੈਣੇ ਉੱਥੇ ਕਢਾ ਲੈਣੇ। ਫਿਰ ਕਿੱਦਾਂ ਜੀ? ਇੱਦਾਂ ਕਰ, ਪੈਸੇ ਮੰਗਣ ਦੀ ਨਾ ਥੋੜ੍ਹੀ ਤੜੀ ਕਰਾਉਣ ਦੀ ਟ੍ਰੇਨਿੰਗ ਲੈ ਕੇ ਆ। ਭਾਜੀ ਵੇਖੋ ਨਾ, ਟ੍ਰੇਨਿੰਗ ਲੈਣ ਦਾ ਟਾਈਮ ਨਹੀਂ ਹੈਗਾ, ਤੁਸੀਂ ਟ੍ਰੇਨਿੰਗ ਦੇ ਦਿਓ। ਮੈਂ ਤੈਨੂੰ ਟ੍ਰੇਨਿੰਗ ਦੇਣਾ? ਇਹ ਆਪਣੇ ਐਨਕਾ ਲਾ ਪਹਿਲਾਂ, ਐਨਕਾ ਐਨਕਾ। ਹਾਂ ਤੂੰ ਮੇਰੇ ਪੈਸੇ ਦੇਣੇ ਆ, ਠੀਕ ਹੈ? ਮੈਂ ਤੇਰੇ ਤੋਂ ਪੈਸੇ ਲੈਣੇ ਆ, ਤੂੰ ਮੈਨੂੰ ਪੈਸੇ ਦੇਣੇ ਆ। ਮੈਂ ਥੋੜ੍ਹਾ, ਤੁਸੀਂ ਦੇਣੇ ਆ। ਉਹ ਤੈਨੂੰ ਕਰਕੇ ਦਿਖਾਉਣ ਲੱਗਾ, ਮੈਂ ਤੇਰੀ ਜਗ੍ਹਾ ਆ ਗਿਆ, ਅਤੇ ਮੈਂ ਜਦੋਂ ਕਹੂੰਗਾ ਪੈਸੇ ਦੇ, ਤੂੰ ਕਹੇਗਾ ਮੇਰੇ ਕੋਲ ਹੈ ਨਹੀਂ ਗੇ। ਹਾਂ ਤਾਂ ਜਦ ਹੈ ਹੀ ਨਹੀਂ ਤਾਂ ਇਹੀ ਕਹਿਣਾ ਹੈ ਨਹੀਂ ਗੇ, ਅਤੇ 3 ਵਾਰੀ ਕਹਿਣਾ ਬਸ। ਹਾਂ ਠੀਕ ਹੈ, ਚਲੋ। ਇਹ ਤੇਰਾ ਘਰ ਆ? ਅੱਛਾ। ਮੈਂ ਪੈਸੇ ਮੰਗਣ ਆ ਰਿਹਾ, ਠੀਕ ਹੈ? ਠੀਕ ਹੈ, ਤਿਆਰ ਰਹੀ। ਡਿਪਟੀ ਪੈਸੇ ਦੇ, ਪੈਸੇ ਹੈ ਨਹੀਂ ਗੇ। ਕੀ ਕਿਹਾ ਤੂੰ? ਹੈ ਨਹੀਂ ਗੇ। ਕੀ ਕਿਹਾ? ਪੈਸੇ ਦੇ, ਦਿਨਾ ਹੀ ਦਿਨਾ। ਹਾਂ ਤੂੰ ਮੰਨ ਗਿਆ ਨਾ ਹੁਣ ਪੈਸੇ ਦੇਣ ਨੂੰ? ਇੱਦਾਂ ਕਢਾਈ ਦੇ ਪੈਸੇ, ਇਹ ਲੈ ਆਪਣੀਆਂ ਐਨਕਾਂ। ਇਹ ਤਾਂ ਵਧੀਆ ਤਰੀਕਾ, ਜੇ ਬੰਦੇ ਕੋਲ ਨਾ ਵੀ ਹੋਣ ਤੇ ਬੰਦਾ ਕਹਿੰਦਾ ਹੈਗੇ ਆ ਪੈਸੇ, ਮੈਂ ਐਵੇਂ ਪਿਆਰ ਨਾਲ ਮੰਗੀ ਜਾਂਦਾ। ਹੁਣ ਮੈਂ ਖੜਾ, ਤੂੰ ਮੰਗਣ ਆ ਜਾ ਪੈਸੇ। ਲਓ ਬਦਮਾਸ਼ੀ, ਓਏ ਪੈਸੇ ਕੱਢ ਓਏ। ਲੈ। ਨਹੀਂ ਨਹੀਂ ਤੁਸੀਂ ਕਹਿਣਾ ਹੈ ਨਹੀਂ ਗੇ। ਉਹ ਭਰਾ ਮੈਂ ਪਾਗਲ ਥੋੜ੍ਹੀ ਹਾਂ, ਜੇ ਮੇਰੇ ਕੋਲ ਪੈਸੇ ਪਏ ਆ ਤੇ ਮੈਂ ਵੀ ਜੁੱਤੀਆਂ ਖਾਈ ਜਾਵਾਂ। ਅੱਜ ਸਾਰੀ ਰਾਤ ਅਸ਼ੋਕ ਮਸਤ, ਅੱਜ ਸਾਰੀ ਰਾਤ ਨਿਊਜ਼ੀ ਰਾਤ।
ਅੱਜ ਸਾਰੀ ਰਾਤ ਨੱਚਣਾ ਉਹ ਨਾਲੇ ਬੋਲੀਆਂ ਦੇ ਭਰਨੇ ਮੈਂ ਖੂਨੀ ਅੱਜ ਸਾਰੀ ਰਾਤ ਨੱਚਣਾ ਉਹ ਨਾਲੇ ਬੋਲੀਆਂ ਦੇ ਭਰਨੇ ਮੈਂ ਖੂਨੀ ਭੰਗੜਾ ਮੈਂ ਪਾਉ ਬੱਲੀਏ ਭੰਗੜਾ ਮੈਂ ਪਾਉ ਬੱਲੀਏ ਉਦੋਂ ਲੱਕ ਜਿਹਾ ਹਲਾਈ ਜਾਈ ਤੂੰ ਨੀ ਉਹ ਅੱਜ ਸਾਰੀ ਰਾਤ ਨੱਚਣਾ ਨਾਲੇ ਬੋਲੀਆਂ ਦੇ ਭਰਨੇ ਮੈਂ ਖੂਨੀ ਉਹ ਅੱਜ ਸਾਰੀ ਰਾਤ ਨੱਚਣਾ ਉਹ ਨਾਲੇ ਬੋਲੀਆਂ ਦੇ ਭਰਨੇ ਮੈਂ ਖੂਨੀ ਉਹ ਵੇਖੀ ਭੰਗੜਾ ਮੈਂ ਪਾਉਂ ਗੋਰੀਏ ਨੀ ਥੋੜਾ ਲੱਕ ਜਿਹਾ ਹਲਾਈ ਜਾਈ ਤੂੰ ਨੀ ਉਹ ਅੱਜ ਸਾਰੀ ਰਾਤ ਨੱਚਣਾ ਉਹ ਨਾਲੇ ਬੋਲੀਆਂ ਦੇ ਭਰਦੇ ਨੇ ਖੂਨੀ ਹਾਏ ਜੇ ਤੈਨੂੰ ਹੈ ਮਾਣ ਹੁਸਨ ਦਾ ਸਾਨੂੰ ਮਾਨ ਜਵਾਨੀ ਦਾ ਸਾਡਾ ਸਵੈਗ ਅੰਸਰ ਵਲੀਏ ਤੇਰੀ ਅਖਮਦਾਨੀ ਦਾ ਨਸ਼ਿਆਂ ਤੋਂ ਆ ਦੂਰ ਬੜੇ ਤੇ ਜਿੰਮਾਂ ਵਾਲੇ ਸ਼ੌਕੜੇ ਸ਼ੇਰਾਂ ਵਰਗੀ ਤੋਰਿਆ ਸਾਡੀ ਖੜਖੜ ਵੇਖਣ ਲੋਕੜੇ ਖੜਖੜ ਵੇਖਣ ਲੋਕੜੇ ਖੜਖੜ ਵੇਖਣ ਲੋਕੜੇ ਉਹ ਜੇ ਤੈਨੂੰ ਹੈ ਮਾਣ ਹੁਸਨ ਦਾ ਸਾਨੂੰ ਮਾਨ ਜਵਾਨੀ ਦਾ ਸਾਡਾ ਸਵੈਗ ਅੰਸਰ ਵਲੀਏ ਤੇਰੀ ਅਖਮਦਾਨੀ ਦਾ ਨਸ਼ਿਆਂ ਤੋਂ ਆ ਦੂਰ ਬੜੇ ਤੇ ਜਿੰਮਾਂ ਵਾਲੇ ਸ਼ੌਕੜੇ ਸ਼ੇਰਾਂ ਵਰਗੀ ਤੋਰਿਆ ਸਾਡੀ ਖੜਖੜ ਵੇਖਣ ਲੋਕੜੇ ਹੈਪੀਨੈਸ ਦੇ ਅੰਬੈਸਡਰ ਆ ਉਹ ਹੈਪੀਨੈਸ ਦੇ ਅੰਬੈਸਡਰ ਆ ਉਹ ਦਿਲ ਨਰਮ ਬੜੇ ਜਿਵੇਂ ਰੂਨੀ ਭੰਗੜਾ ਮੈਂ ਪਾਉਂ ਗੋਰੀਏ ਉਹ ਥੋੜਾ ਲੱਕ ਜਿਹਾ ਲਾਈ ਜਾਈ ਤੂੰ ਨੀ ਉਹ ਅੱਜ ਸਾਰੀ ਰਾਤ ਨੱਚਣਾ ਉਹ ਨਾਲੇ ਬੋਲੀਆਂ ਦੇ ਭਰਨੇ ਮੈਂ ਖੂਨੀ ਵੇਖ ਭੰਗੜਾ ਮੈਂ ਪਾਉਂ ਗੋਰੀਏ ਨੀ ਥੋੜਾ ਲੱਕ ਜਿਹਾ ਲਾਈ ਜਾਈ ਤੂੰ ਨੀ ਉਹ ਅੱਜ ਸਾਰੀ ਰਾਤ ਨੱਚਣਾ ਨਾਲੇ ਬੋਲੀਆਂ ਦੇ ਭਰਦੇ ਨੇ ਖੂਨੀ ਪੂਰਨਮਾਸ਼ੀ ਦੇ ਚੰਨ ਵਰਗਾ ਮੁਖੜਾ ਲਿਸ਼ਕਾ ਮਾਰੇ ਨੀ ਅੱਕ ਤੇਰੀ ਜਦ ਪਲਕਾਂ ਚੱਕੇ ਡਿੱਗ ਡਿੱਗ ਪੈਣ ਕਵਾਰੇ ਨੀ ਸਾਡੀ ਕਿਸਮਤ ਚੰਗੀ ਕਰਦੇ ਹਾਂ ਕਰਦੇ ਇੱਕ ਵਾਰੀ ਤੂੰ ਨਵੀਂ ਕਹਾਣੀ ਪਿਆਰ ਦੀ ਲਿਖਦੇ ਬਣ ਜਾ ਮੇਰੀ ਲਾੜੀ ਤੂੰ ਬਣ ਜਾ ਮੇਰੀ ਲਾੜੀ ਤੂੰ ਬਣ ਜਾ ਮੇਰੀ ਲਾੜੀ ਤੂੰ ਪੂਰਨਮਾਸ਼ੀ ਦੇ ਚੰਨ ਵਰਗਾ ਮੁਖੜਾ ਲਿਸ਼ਕਾ ਮਾਰੇ ਨੀ ਅੱਕ ਤੇਰੀ ਜਦ ਪਲਕਾਂ ਚੱਕੇ ਡਿੱਗ ਡਿੱਗ ਪੈਣ ਕਵਾਰੇ ਨੀ ਸਾਡੀ ਕਿਸਮਤ ਚੰਗੀ ਕਰਦੇ ਹਾਂ ਕਰਦੇ ਇੱਕ ਵਾਰੀ ਤੂੰ ਨਵੀਂ ਕਹਾਣੀ ਪਿਆਰ ਦੀ ਲਿਖਦੇ ਬਣ ਜਾ ਮੇਰੀ ਲਾੜੀ ਤੂੰ ਮੈਂ ਤੇਰੀ ਮਾਂ ਦਾ ਜਵਾਈ ਬਣਨਾ ਮੈਂ ਤੇਰੀ ਮੰਮੀ ਦਾ ਜਵਾਈ ਬਣਨਾ ਤੇ ਮੇਰੇ ਮਾਪਿਆਂ ਦੀ ਬਣ ਜਾ ਤੂੰ ਨੂਨੀ ਭੰਗੜਾ ਮੈਂ ਪਾਉਂ ਗੋਰੀਏ ਉਹ ਥੋੜਾ ਲੱਕ ਜਿਹਾ ਲਾਈ ਜਾਈ ਤੂੰ ਨੀ ਉਹ ਅੱਜ ਸਾਰੀ ਰਾਤ ਨੱਚਣਾ ਉਹ ਨਾਲੇ ਬੋਲੀਆਂ ਦੇ ਭਰਨੇ ਮੈਂ ਖੂਨੀ ਵੇਖ ਭੰਗੜਾ ਮੈਂ ਪਾਉਂ ਗੋਰੀਏ ਨੀ ਥੋੜਾ ਲੱਕ ਜਿਹਾ ਲਾਈ ਜਾਈ ਤੂੰ ਨੀ ਅੱਜ ਸਾਰੀ ਰਾਤ ਨੱਚਣਾ ਨਾਲੇ ਬੋਲੀਆਂ ਦੇ ਭਰਦੇ ਨੇ ਖੂਨੀ ਲੋ ਦੋਸਤੋ ਪ੍ਰੋਗਰਾਮ ਦੇ ਆਖਿਰ ਵਿੱਚ ਤੁਹਾਨੂੰ ਇੱਕ ਅੱਜ ਨਵੀਂ ਆਈਟਮ ਪੇਸ਼ ਕਰ ਰਹੇ ਹਾਂ ਕਿਉਂਕਿ ਦਿਲਪ੍ਰੀਤ ਅਤੇ ਡਿਪਟੀ ਰਾਜਾ ਇਹ ਦੋਨੋਂ ਬੜੇ ਅੱਛੇ ਕਵੀ ਨੇ ਅਤੇ ਇਹਨਾਂ ਨੇ ਜਿੱਦ ਕੀਤੀ ਹੈ ਕਿ ਅੱਜ ਆਪਾਂ ਕਵਿਤਾਵਾਂ ਸੁਣਾਉਣੀਆਂ ਅਤੇ ਆ ਰਹੇ ਨੇ ਡਿਪਟੀ ਰਾਜਾ ਅਤੇ ਦਿਲਪ੍ਰੀਤ ਨਮਸਕਾਰ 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 ਕਿਆ ਸੁਹਾਣਾ ਅੱਜ ਮੌਸਮ ਹੈ ਜੀ ਇਸ 'ਤੇ ਮੈਨੂੰ ਇੱਕ ਪਿਆਰੀ ਪਿਆਰੀ ਜ਼ਿੰਦਗੀ 'ਤੇ ਇੱਕ ਸ਼ੇਅਰ ਯਾਦ ਆ ਗਿਆ ਮੈਂ ਖੁਦ ਆਪ ਜਾਤੀ ਤੌਰ 'ਤੇ ਲਿਖਿਆ ਜੀ ਇਰਸ਼ਾਦ ਇਰਸ਼ਾਦ ਕੌਣ ਮਤਲਬ ਬਹੁਤ ਵਧੀਆ ਸੁਣਾ ਅੱਛਾ ਅੱਛਾ ਉਹ ਵਾਲਾ ਇਰਸ਼ਾਦ ਪੇਸ਼ ਕਰ ਰਿਹਾ ਜੀ ਕਿ ਜ਼ਿੰਦਗੀ ਇੱਕ ਸਫ਼ਰ ਹੈ ਸੁਹਾਣਾ ਜ਼ਿੰਦਗੀ ਇੱਕ ਸਫ਼ਰ ਹੈ ਸੁਹਾਣਾ ਜਹਾਂ ਕੱਲ੍ਹ ਕਿਆ ਹੋ ਕਿਸਨੇ ਜਾਣਾ ਜ਼ਿੰਦਗੀ ਇੱਕ ਸਫ਼ਰ ਹੈ ਸੁਹਾਣਾ ਜਹਾਂ ਕੱਲ੍ਹ ਕਿਆ ਹੋ ਕਿਸਨੇ ਜਾਣਾ ਉੜਲੇ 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 ਇਹ ਮੈਂ ਆਪ ਖੁਦ
ਲਿਖਿਆ ਜੀ ਕਿ ਦੂਰ ਕਹੀਂ ਸੁਨਸਾਨ ਸੜਕ ਸੇ ਆਵਾਜ਼ ਆਈ, ਦੂਰ ਕਹੀਂ ਸੁਨਸਾਨ ਸੜਕ ਸੇ ਆਵਾਜ਼ ਆਈ, ਦੂਰ ਕਹੀਂ ਸੁਨਸਾਨ, ਤਰੰਨਮ ਤਰੰਨਮ ਚ ਗਾ ਰਿਹਾ, ਤਰੰਨਮ ਸੜਕ ਸੇ ਆਵਾਜ਼ ਆਈ। ਹੁਣ ਮੇਰੀ ਵਾਰੀ ਆ ਗਈ। ਨਹੀਂ ਨਹੀਂ ਉਹ ਤੇਰੀ ਵਾਰੀ ਆ ਗਈ, ਅਜੇ ਮੇਰੇ ਸ਼ੇਅਰ ਬੁੱਕੇ ਕਿੱਥੇ ਆ? ਤੁਸੀਂ ਵਾਹ ਵਾਹ ਨਹੀਂ ਕਰ ਰਹੇ, ਸ਼ਾਇਰੀ 'ਚ ਦਮ ਨਹੀਂ ਆ ਰਿਹਾ, ਸ਼ਾਇਰੀ 'ਚ ਮਜ਼ਾ ਆਉਂਦਾ ਜਦੋਂ ਵਾਹ ਵਾਹ ਬੰਦਾ ਕਰੇ। ਗਾਲਿਬ ਦਾ ਸ਼ੇਅਰ ਸੁਣਾਊਂਗਾ, ਤੁਸੀਂ ਵਾਹ ਵਾਹ ਕਰਨਾ ਕਿ ਗਾਲਿਬ ਇਤਨੀ ਗਹਿਰਾਈ ਮੈਂ ਮਤ ਜਾ। ਵਾਹ ਕਿਆ ਬਾਤ ਅੱਗੇ ਯਾਰ, ਉਹ ਸਲਾਹ ਦੇ ਰਿਹਾ ਤੂੰ ਵਾਹ ਵਾਹ ਕਰ ਰਿਹਾ ਵੀ ਗਾਲਿਬ ਇਤਨੀ ਗਹਿਰਾਈ ਮੈਂ ਮਤ ਜਾ, ਗਾਲਿਬ ਇਤਨੀ ਗਹਿਰਾਈ ਮੈਂ ਮਤ ਜਾ, ਗਾਲਿਬ ਇਤਨੀ ਗਹਿਰਾਈ ਮੈਂ ਮਤ ਜਾ। ਵਾਹ ਨੀ ਤੁਸੀਂ ਪੁੱਛੋ ਕਿਉਂ, ਗਾਲਿਬ ਇਤਨੀ ਗਹਿਰਾਈ ਮੈਂ ਨਾ ਜਾ, ਪੁੱਛ ਕਿਉਂ? ਕਿਉਂ ਡੁੱਬ ਜਾਏਗਾ। ਚੰਗਾ ਜੀ ਫਿਰ। ਓ ਕਿੱਥੇ ਚੰਗਾ ਜੀ? ਉਹ ਭਰਾਵਾ ਆ ਲੋਕੀ ਪ੍ਰੋਗਰਾਮ ਦੇਖਣ ਡਿਆ, ਤਾਂ ਤੁਸੀਂ ਪ੍ਰੋਗਰਾਮ ਛੱਡ ਕੇ ਆਏ ਹੋ ਹੈ ਕਿ? ਯਾਰ ਇਹ ਆਪਣੇ ਨਾ ਕਿੰਨੇ ਭੈੜੇ ਸ਼ੇਰ ਮੈਨੂੰ ਸੁਣਾ ਗਿਆ, ਹੁਣ ਮੇਰੀ ਸੁਣਾਉਣ ਦੀ ਵਾਰੀ ਆਈ ਤੇ ਆਪ ਭੱਜ ਗਿਆ। ਉਹ ਦੋਸਤੋ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਅਗਲੇ ਹਫ਼ਤੇ ਫਿਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ ਪ੍ਰੋਗਰਾਮ ਲੈ ਕੇ। ਧੱਕਾ ਸਟਾਰਟ।